ਰਾਜ ਭੈੜੀ ਗੱਲ ਸੀ ਤਾਂ ਰਣਜੀਤ ਸਿੰਘ ਨੂੰ ਰਾਜ ਕਰਨ ਦੀ ਲੋੜ ਨਹੀਂ ਸੀ। ਇਹ ਰਾਜ ਭੈੜੀ ਗੱਲ ਸੀ, ਹਰਮੰਦਰ ਸਾਹਿਬ ਦੇ ਮੁਕਾਬਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਸੀ ਹੋ ਸਕਦੀ। ਧਰਮ ਦੀ ਗੱਲ ਨਾਲ ਗੱਲ ਚੱਲਦੀ ਹੁੰਦੀ ਤਾਂ ਫਿਰ ਇਹ ਦੋਹਰਾ ਸਾਹਮਣੇ ਨਹੀਂ ਸੀ ਆਉਂਦਾ। ਸ੍ਰੀ ਮੁਖਵਾਕ ਭਣਿਓ ਗਰੀਬ ਨਿਵਾਸ, ਸ਼ਾਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦੇ ਮਲੇ ਹੈ। ਮੰਜੀਆਂ ਤੇ ਬਹਿ ਕੇ, ਕੁਰਸੀਆਂ ਤੇ ਬਹਿ ਕੇ ਨੰਬਰਦਾਰੀਆਂ ਨੂੰ ਪ੍ਰਾਪਤ ਕਰਕੇ ਜਿਉਣਾ